हाँ जी, यूथ ऑफ पंजाब चैनल देख रहे सारे ਸਰੋਤਿਆਂ ਦਾ ਅਸੀਂ ਕਰਦੇ ਹਾਂ ਸਵਾਗਤ ਦੋਸਤੋ। ਤੇ ਅੱਜ ਆਪਾਂ ਚੱਲੇ ਆਂ ਕਾਰ ਸ਼ੋ ਦੇਖਣ ਦੋਸਤੋ। ਦਿਖਾਉਣਾ ਤੁਹਾਨੂੰ ਸੂ ਸੈਂਟ ਮੈਰੀ ਦਾ ਕਾਰ ਸ਼ੋ। ਕਹਿੰਦੇ ਵੀ ਸਭ ਤੋਂ ਪੁਰਾਣੀ ਕਾਰਾਂ ਅੱਜ ਉੱਥੇ ਆਉਣਗੀਆਂ ਤੇ ਨਵੀਆਂ ਤੋਂ ਨਵੀਆਂ ਮਤਲਬ ਘੈਂਟ ਤੋਂ ਘੈਂਟ ਕਾਰਾਂ ਅੱਜ ਆਉਣੀਆਂ ਉੱਥੇ। ਤੇ ਆਪਾਂ ਹੁਣ ਜਾ ਕੇ ਦੇਖਦੇ ਆਂ ਕਿਹੜੀਆਂ ਕਾਰਾਂ ਉੱਥੇ ਆਈਆਂ, ਕੀ ਸਿਸਟਮ ਆ, ਤੁਹਾਨੂੰ ਦਿਖਾਉਣੇ ਆ ਪੂਰਾ ਜਾ ਕੇ ਦੋਸਤੋ। ਬਣੇ ਰਹੋ ਆਪਣੀ ਵੀਡੀਓ 'ਚ। ਤੇ ਗੱਲ ਇਹ ਹੈ ਵੀ ਤੁਸੀਂ ਯਾਰ ਵੀਡੀਓ ਨੂੰ ਤੁਸੀਂ ਲਾਈਕ ਵੀ ਕਰ ਦਿੰਦੇ ਆ, ਕਮੈਂਟ ਵੀ ਕਰਦੇ ਆ, ਪਰ ਤੁਸੀਂ ਸ਼ੇਅਰ ਕਿਉਂ ਨਹੀਂ ਕਰਦੇ? ਤੇ ਬਹੁਤ ਸਾਰੇ ਬੰਦੇ ਸਬਸਕ੍ਰਾਈਬ ਨਹੀਂ ਕਰਦੇ ਚੈਨਲ ਨੂੰ। ਪਹਿਲੀ ਗੱਲ ਤਾਂ ਇਹ ਆ। ਸੋ ਦੋਸਤੋ ਇੱਥੋਂ ਹੁੰਦਾ ਇਹ ਮੇਲਾ ਸ਼ੁਰੂ। ਗੱਡੀਆਂ ਦੇ ਮਾਲਕ ਤੇ ਗੱਡੀਆਂ ਕਹਿੰਦੇ ਵੀ ਲੈ ਕੇ ਆਏ ਆ ਦੂਰੋਂ। ਸੋ ਦੇਖਦੇ ਆ ਵੀ ਕੀ ਸਿਸਟਮ ਆ ਇੱਥੇ, ਕਿਹੜੀਆਂ ਗੱਡੀਆਂ ਅੱਜ ਇੱਥੇ ਮੇਲੇ ਦੇ ਵਿੱਚ ਪਹੁੰਚੀਆਂ। ਕਹਿੰਦੇ ਵੀ ਬੜੇ ਉੱਡਵੇਂ ਰੰਗ ਆਏ ਹੋਏ ਆ, ਕੀ ਬਾਤ ਹੈ। ਇੱਥੋਂ ਫਿਰ ਕਹਿੰਦੇ ਕੁਲਵੰਤ ਨੇ ਗੱਡੀ ਲੈ ਕੇ ਹੀ ਨਿਕਲਣਾ ਮਿੱਤਰੋ। ਖੱਟੀ ਹੀ ਲੈਣੀ ਆ ਬਈ, ਖੱਟੀ ਹੀ ਲੈਣੀ ਆ ਕਹਿੰਦਾ ਗੱਭਰੂ। ਕਹਿੰਦਾ ਖੱਟਾ ਪਰਨਾ ਬੰਨ ਕੇ ਖੱਟੀ ਪੱਗ ਬੰਨ ਕੇ ਜਾਇਆ ਕਰੂੰ। ਕੀ ਬਾਤ ਆ ਵੀ 1967 ਮਾਡਲ ਲੈ ਵੀ ਮਿੱਤਰਾ, ਕੀ ਬਾਤ ਹੈ ਜੀ। ਆਹ ਕੀ ਬਾਤ ਹੈ, ਇੱਕ ਤੋਂ ਇੱਕ ਨੰਬਰ, ਚੜ੍ਹਦੀ ਤੋਂ ਚੜ੍ਹਦੀ ਗੱਡੀ। ਚਲੋ ਫਿਰ ਇੱਥੋਂ ਕਰੀ ਸ਼ੁਰੂ ਆਪਾਂ ਮਿੱਤਰੋ, ਆ ਜਾਓ। ਇਹ ਕੀ ਗੱਲ ਹਵਾ ਲਵਾ ਰਿਹਾ ਇਹਨੂੰ? ਇੰਜਨ ਦਿਖਾ ਰਿਹਾ ਬਈ ਵੀ ਪਰ ਸੇਲ ਹੈ ਕਹਿੰਦੇ ਗੱਭਰੂਆ। ਹੋਰ ਸੇਲ ਹੈ? ਹਾਂ 1954 ਮਾਡਲ ਆ ਮਿੱਤਰੋ। ਪਈ ਦੇਖ ਯਾਰ ਸਾਫ ਕਿੰਨੀ। ਹਾਂ ਮੋਡੀਫਾਈ ਕਰਾਈ ਵੀ ਹੈ ਨਾ ਪੂਰੀ ਫਿੱਟ। ਸ਼ੌਕੀਨ ਆ ਬੰਦੇ। ਚਲੋ ਮਿੱਤਰੋ ਕਰਾਂ ਆ ਕਿਹੜੀ ਆ ਓਏ? ਨਾ ਜੇ ਤਾਂ ਔਖੀ ਆ ਭਰਾਵਾ। ਨਾ ਜੇ ਤਾਂ ਕਿ ਬਾਲੇ ਔਖੇ ਲੈਣੇ ਨਾ ਤਾਂ ਆਪਣੇ ਮਿੱਤਰੋ ਹਿਸਾਬ ਚ ਨਹੀਂ ਆਉਣੇ, ਤੁਹਾਨੂੰ ਲਗਾ ਦਿੰਨੇ ਆ। ਉਦਾਂ ਹੀ ਦੇਖ ਲਓ 1957 ਮਾਡਲ 올ਡਸ ਮੋਬਾਈਲ, ਪਤਾ ਨਹੀਂ ਕਿਹੜਾ ਮਾਡਲ ਆ ਓਏ। ਕੈਡੀਲੈਕ, ਕਾਲੀ ਕੈਡੀਲੈਕ ਵਿੱਚ ਰੱਖਦਾ ਉਹੀ ਹੈ। ਕੀ ਬਾਤ ਹੈ ਮਿੱਤਰੋ। ਕਿਹੜੀ ਆਹ ਕੈਡੀਲੈਕ? ਹਾਂ ਆਹ ਕੈਡੀਲੈਕ ਸਾਬੀ ਵਿੰਡਰ। ਕੀ ਬਾਤ ਹੈ ਮਿੱਤਰੋ। ਇਹ ਸੇਲ ਤੇ ਵੀ ਲੱਗੀਆਂ ਹੋਈਆਂ ਨਾਲ ਤੇ ਦਿਖਾਉਣ ਵਾਸਤੇ ਵੀ ਇਹਨਾਂ ਨੂੰ ਲਾਈਆਂ ਹੋਈਆਂ ਸ਼ੋਅ ਤੇ। ਆ ਪਿੱਕੇ ਪੁੱਕੇ ਤਾਂ ਚਲੋ ਹੁਣ ਵੀ ਚੱਲਦੇ ਹਨਾ। ਟੈਸਲਾ ਵੀ ਆਈ ਹੋਈ ਆ ਮਿੱਤਰੋ ਇੱਥੇ ਕਹਿੰਦੇ। ਆਹ ਰੰਗ ਬੜਾ ਘੈਂਟ ਓਏ ਹੈ। ਇਹ ਕਿਹੜੀ ਆ ਓਏ? ਵਿੱਚੋਂ ਬੜੀ ਸਾਫ ਪਈ ਆ ਯਾਰ। ਕੀ ਬਾਤ। ਤੂੰ ਸਾਫ ਸਫਾਈ ਦੇਖ ਉਹਦਾ। 1963 ਹੈ ਪੁਰਾਣੀ ਡੋਜ ਹੈ। ਅੱਛਾ ਫਾਸਟ ਐਂਡ ਫਰੀਅਸ ਵਾਲੀ ਆ ਇਹ। ਇਹ ਡਾਊਨ ਟਰੈਕ ਹੁੰਦੀ ਆ। ਕੀ ਬਾਤ ਆ ਵੀ। ਆਹ ਕਿ ਥੱਲੇ ਸਿੱਟੀ ਬੈਠਾ ਪੱਟੂ ਮਤਰੋ। ਆ ਕੇ ਥੱਲੇ ਸਿੱਟੀ ਬੈਠਾ ਇਹ। ਇਹਦਾ ਟਰੈਕਟਰ ਦਾ ਕੰਮ ਕੀਤਾ ਪਿਆ ਇਹਦਾ। ਖੁੱਲਦਾ ਹੀ ਹੈ ਇਹ ਵੀ ਠੀਕ ਆ ਯਾਰ ਕੰਮ। ਵਾਹ ਜੀ ਵਾਹ, ਇੱਕ ਤੋਂ ਇੱਕ ਚੜ੍ਹਦੀ ਗੱਡੀ। ਓਹ ਲੈ ਵੀ ਕੁਲਵੰਤ ਮਾਰ ਲਾ ਸੌਦਾ। ਜਿਹੜੀ ਦਾ ਫਾਇਦਾ ਅੱਜ ਕਹਿੰਦੇ ਸੇਲ ਤੇ ਹੈ ਕੰਮ। ਆਪਾਂ ਤਾਂ ਬਈ ਸਿਰਾ ਜੀ ਜੇ ਹੈਗੇ ਆ 4 ਪੈਸੇ ਜੇਬ ਚ, ਤੇ ਜੇ ਨਹੀਂ ਹੈਗੇ ਬਸ ਫਿਰ ਦੇਖ ਕੇ ਨਜ਼ਾਰਾ ਲੈ ਮਿੱਤਰਾ। ਮੈਂ ਦੱਸੂ ਆਪਾਂ ਕਿਹੜਾ ਲੈਣੀ। ਆ ਤਾਂ 15 ਜਹਾਜ਼ ਹੀ ਲਈ ਫਿਰਦਾ ਕੋਈ ਨਹੀਂ। ਕੀ ਬਾਤ ਹੈ। ਤਾਂ ਦੇਖਦੇ ਆ ਦੋਸਤੋ ਸਭ ਤੋਂ ਪੁਰਾਣਾ ਮਾਡਲ ਕਿਹੜਾ ਇੱਥੇ। $1500 ਦੀ ਨਹੀਂ ਰਿਹਾ ਮਿੱਤਰਾ ਤਾਂ। ਆ ਮਿੱਤਰੋ ਆ ਵੀ ਘੈਂਟ ਆ ਯਾਰ। ਗੱਡੀਆਂ ਅਸਲ ਚ ਬਹੁਤ ਘੈਂਟ ਆ। ਮੈਨੂੰ ਲੱਗਦਾ ਇਹ ਵਧੀਆ ਰੋਡਾਂ ਤੇ ਚੱਲਦੀਆਂ ਸੋਹਣੀਆਂ ਲੱਗਦੀਆਂ। ਆਮ ਜਿਹੜੇ ਆਪਣੇ ਰੋਡ ਆ ਉੱਥੇ ਕਹਿੰਦੇ ਹੁੰਦੇ ਆ ਉਹਨਾਂ ਦੇ ਤਾਂ ਇਹ ਮੇਰੇ ਹਿਸਾਬ ਨਾਲ 100-150 ਕਿਲੋਮੀਟਰ ਜੀ ਖਿਲਰ ਜਾਣ ਜਿਹੜੇ ਹਿਸਾਬ ਨਾਲ ਔਖੀਆਂ ਹੁੰਦੀਆਂ ਆਪਣੇ। ਕਿਉਂ ਕੁਲਵੰਤ? ਆਪਣੇ ਵਾਲੇ ਰੋਡਾਂ ਤੇ ਤਾਂ ਖਿਲਰ ਜਾਣੀ ਆ ਨਾ, ਕਿ ਨਹੀਂ? ਇਹ ਇੱਥੇ ਸੋਹਣੀਆਂ ਲੱਗਦੀਆਂ ਚੱਲਦੀਆਂ। 1953 ਮਾਡਲ ਮੇਰੇ। How are you? You have a good night. Yep. Bye. Nice talking to you. क्या बात है, क्यों जी?
was the only one. You got super lucky. ਆ ਤਾਂ ਮੈਨੂੰ ਉਹ ਲੱਗਦੀ ਆ ਯਾਰ ਆਪਣੀ ਕੰਟੈਸ ਆ ਗਈ ਆ ਮਿੱਤਰੋ। ਆ ਤਾਂ 1932 ਮਾਡਲ ਆ ਖੱਟੀ ਜੀ। ਆ ਦੋਸਤੋ ਕੰਟੈਸ ਆ ਗਈ ਆ ਜਮਾਂ, ਜਿਹੜਾ ਆਪਣੇ ਪੁਰਾਣੀਆਂ ਗੱਡੀਆਂ ਇਹਦਾ ਮੈਨੂੰ ਕੰਟੈਸ ਸਹੀ ਲੱਗਦੀ ਹੈ ਜਮਾਂ, ਅੰਦਰੋਂ ਵੀ ਜਮਾਂ ਕੰਟੈਸ ਆ ਗਈ ਹੈ, ਜਮਾਂ ਇੰਟੀਰੀਅਰ ਕੰਟੈਸ ਆ ਗਿਆ ਇਹਦਾ। ਇਹ ਸ਼ਾ ਕਿਹੜੀ ਹੈ? ਸ਼ੈਵਰਲੇਟ ਵਾਲਿਆਂ ਦੀ ਆ, 1981 ਮਾਡਲ। ਦੇਖ ਲਓ ਜਮਾਂ ਕੰਟੈਸ ਆ ਗਈ ਹੈ। ਆਹ ਪਤਾ ਨਹੀਂ ਕੀ ਜਹਾਜ਼ ਆ ਬੰਦਰ, 1946 ਮਾਡਲ ਆ। 1946 ਚ ਮੇਰੇ ਹਿਸਾਬ ਨਾਲ ਕੋਈ ਵੀ ਹੋਵੇ ਇਹੋ ਜਿਹੀ ਗੱਡੀ, ਇਹ ਟੌਪ ਦੀ ਹੋਊ ਉਸ ਟਾਈਮ ਦੀ। ਵਾਹ ਜੀ ਵਾਹ। ਦੋਸਤੋ ਜਿਹੜੀਆਂ ਆਮ ਦੀਆਂ ਗੱਡੀਆਂ ਉਹ ਤਾਂ ਆਪਾਂ ਵੀਡੀਓ 'ਚ ਦਿਖਾਉਂਦੇ ਨਹੀਂ ਤੁਹਾਨੂੰ, ਜਿਹੜੀਆਂ ਪੁਰਾਣੀਆਂ ਜਾਂ ਕੋਈ ਡਿਫਰੈਂਟ ਜੀਆਂ ਪੁਰਾਣੇ ਜ਼ਿਆਦਾ ਮਾਡਲ ਉਹੀ ਦਿਖਾਵਾਂਗੇ ਆਪਾਂ ਤੁਹਾਨੂੰ। ਗੱਡੀਆਂ ਨੂੰ ਪਿਆਰ ਕਰਨ ਵਾਲੇ ਜ਼ਰੂਰ ਦੇਖਣਗੇ ਮੈਨੂੰ ਲੱਗਦਾ ਵੀਡੀਓ ਹੈ। ਕਿਆ ਬਾਤ। ਕਿਹੜੀ ਪਸੰਦ ਆ ਫਿਰ ਤੈਨੂੰ ਕੁਲਵੰਤ? ਆਈ ਕੋਈ ਪਸੰਦ? ਆਪਣੇ ਵਾਲੀ ਕੁਝ ਹੈ ਨਹੀਂ ਯਾਰ। ਇਹ ਤਾਂ ਡਰਮ ਬਣਾਉਣਾ ਪਊ ਤੇਲ ਦਾ ਮਗਰ ਇਹਨਾਂ ਦੇ ਓਏ, ਹਨਾ? ਬਿਲਕੁਲ। ਆ ਵੀ ਕੜੀ ਰਗਾਲਿਆਂ ਦੀ ਕੀ ਹੈ ਕਿਉਂ ਵੀ? ਮੇਰੇ ਹਿਸਾਬ ਨਾਲ ਡਰਮ ਬਣਾਉਣਾ ਪਊ ਕੁਲਵੰਤ, ਆਰਾਮ ਨਾਲ। ਆਪਣੇ ਤਾਂ ਹਿਸਾਬ ਚ ਨਹੀਂ ਆਉਣੀ ਇਹ, ਜੇ ਲੈ ਵੀ ਲਈ ਉਹ ਵੀ ਪੰਗਾ ਹੀ ਆ। ਸਾਲ ਸੂਲ ਚ ਇੱਕ ਵਾਰੀ ਕੱਢਿਆ ਕਰਾਂਗੇ। ਸਹੀ ਗੱਲ ਆ, ਕੱਢਣ ਵਾਲੀਆਂ ਹੀ ਆਏ ਆ ਯਾਰ ਇਹ, ਜਿੱਤੇ ਗੇੜਾ ਗੁੜਾ ਮਾਰਨਾ ਸ਼ੌਂਕ ਨੂੰ, ਜਿਵੇਂ ਆਪਣੇ ਉੱਥੇ ਕੱਢਦੇ ਹੈਗਾ ਨਾ ਸ਼ੌਂਕ ਵਾਲਾ ਗੇੜਾ ਦੇਣ ਵਾਲੀਆਂ ਸਾਰੀਆਂ ਇਹ, ਜਿਵੇਂ ਆਪਣੇ ਲੋਕ ਉਹ ਆਉਂਦੇ ਆ ਮੋਡੀਫਾਈ ਮਰੂਤੀ। ਹਾਂ ਆ ਵੀ ਵਧੀਆ, ਉਹ ਪਰਲੀ ਵੀ ਵਧੀਆ ਯਾਰ। ਹੈ ਕਿਹੜੀ ਆ? ਇੰਟੀਰੀਅਰ ਅੰਦਰੋਂ ਵੀ ਸੋਹਣਾ ਯਾਰ, ਹੈ ਕਿਆ ਬਾਤ ਹੈ। 440 ਅੰਦਰੋਂ ਚਮਕਾਈਆਂ ਪਈਆਂ, ਇੰਜਨ ਨੂੰ ਚਮਕਾਏ ਪਏ ਯਾਰ। ਕਮਾਲ ਆ ਯਾਰ, ਇੱਕ ਤੋਂ ਇੱਕ ਚੜ੍ਹਦੀ ਗੱਡੀ ਆ ਮਿੱਤਰੋ। ਉਹ ਆ ਗਈ ਓਏ ਆਪਣੇ ਵਾਲੀ, ਪੁਰਾਣੀਆਂ ਗੱਡੀਆਂ ਆਈਆਂ ਉਹ ਆ ਗਈ ਆਪਣੇ ਵਾਲੀ। ਉਹਦੇ ਪਤਾ ਲੈਣੀ ਆ, ਇਹ ਲੈ ਸਕਦੇ ਆ ਭਰਾਵਾ, ਇਹ ਆਪਣੇ ਹੋਊਗੀ ਮੈਨੂੰ ਲੱਗਦਾ। ਬੀਨਲ ਵੀ ਹੈ, ਪੁਰਾਣਾ ਮਾਡਲ ਆ ਮਤਲਬ ਇਹੋ ਜਿਹਾ ਕੋਈ। ਇਹ ਮਿਲ ਜੂ ਆਪਾਂ ਨੂੰ $500 ਚ। ਸਹੀ ਗੱਲ ਆ, ਗੱਡੀਆਂ ਦਾ ਯਾਰ ਬਹੁਤ ਆਈਆਂ ਹਨਾ, ਪਰ ਮੋਸਟਲੀ ਇਹ ਲੰਬੀਆਂ ਗੱਡੀਆਂ ਹੀ ਆਈਆਂ, ਤੇ ਹੋਰ ਕੋਈ ਮਾਡਲ ਮੂਡਲ ਘੱਟ ਆ ਯਾਰ, ਹਨਾ? ਮੋਡੀਫਾਈ ਕਰਾਈਆਂ ਵੀ ਉਦਾਂ ਦਾ। ਹਾਂ ਸਾਡੇ ਆਪਣੇ ਵਾਲੀ ਤਾਂ ਆ ਗਈ, ਇਹਨੂੰ ਪੁੱਛ ਕਿੰਨੇ ਦੇ ਮੈਂ ਹਜੇ ਤਾਂ ਆਪਣੇ ਮੁੰਡੇ ਵੀ ਲਈ ਫਿਰਦੇ ਆ ਪੰਜਾਬੀ, ਜਿਵੇਂ ਆ ਖੜੀਆਂ ਕਿਹੜੀ ਹੈ ਡੋਜ ਆ, ਛੋਟੀ ਜੀ ਹੈ ਨਾ, ਜਿੱਥੇ ਮਰਜ਼ੀ ਲਾ ਦੋ। ਇਹ ਤਾਂ ਖੇਤ ਖੂਤ ਕਿਹੜਾ ਮਾਰਦਾ ਮੈਂ ਡੋਜ ਆ, ਹੁਣ ਤਾਂ ਆਪਣੇ ਪੰਜਾਬੀ ਮੁੰਡੇ ਆਵੇਂ ਲਈ ਫਿਰਦੇ ਗੱਡੀਆਂ ਇਹੋ ਜਿਹੀਆਂ ਤਾਂ, ਪਰ ਆ ਵੀ ਆ ਮੋਡੀਫਾਈ ਹੋਈਆਂ ਮੈਂ ਇਹ ਘੱਟ। ਲੋ ਮਿੱਤਰੋ ਆ ਵੀ ਇਹਦਾ ਰੈਡ ਇੰਟੀਰੀਅਰ ਅੰਦਰੋਂ ਕਿੰਨਾ ਵਧੀਆ ਆ ਗੱਡੀ ਦਾ ਓਏ, ਹਨਾ? ਆ ਦੇ ਅੰਦਰ ਹੋਰ ਵੀ ਖੜੀਆਂ, ਇੱਧਰ ਵੀ ਖੜੇ। ਇਹ ਆ ਗਈਆਂ ਥੋੜੀਆਂ ਉਤਲੇ ਲੈਵਲ ਵਾਲੀਆਂ। ਬਹੁਤ ਗਾਣਾ ਗੱਡੀ ਅੰਦਰੋਂ ਦੇ ਕੇ ਮੈਂ ਹਾਂ, ਸਾਰੀਆਂ ਉਤਲੇ ਲੈਵਲ ਵਾਲੀਆਂ। ਕਿਉਂ ਕੁਲਵੰਤ? ਤਾਂ ਉਹ ਆ ਮੈਂ ਕਿਹਾ ਵੀ ਜਿਹੜੀਆਂ ਫਿਲਮਾਂ ਦੇ ਵਿੱਚ ਨਹੀਂ ਬਟਨ ਜਾਇਆ ਤਾਂ ਉਹਨਾਂ ਕਰਕੇ ਭਿਆਉਂਦੇ ਹੁੰਦੇ ਆ ਹਾਲੀਵੁੱਡ ਫਿਲਮਾਂ ਹੀ ਚ, ਉਹ ਹਿਸਾਬ ਦਾ ਇੰਟੀਰੀਅਰ ਅੰਦਰੋਂ ਵਿੱਚ। ਕਿਆ ਬਾਤ ਆ ਯਾਰ, ਰੰਗ ਹੀ ਬੜਾ ਵੱਖਰਾ ਇਹਦਾ ਤਾਂ। ਆ ਜਾ, ਆ ਤਾਂ ਕੰਟੈਸ ਆ ਗਈ ਇੱਧਰਲੀ ਤਾਂ, ਇਹਦਾ ਵੀ ਉਹੀ ਹਿਸਾਬ ਕਿਤਾਬ ਆ।
ਆ ਕੀ ਆ ਓਏ ਟਰੈਕਟਰ ਜਿਹਾ ਪਤੰਦਰਾ ਹੈ ਇਹ ਖੁੱਲਾ ਟਰੈਕਟਰ ਜਾ ਇਹ ਤਾਂ ਕੀ ਬਾਤ ਹੈ ਦੋਸਤੋ ਰੰਗ ਕਹਿੰਦੇ ਬੜਾ ਵਧੀਆ ਯਾਰ ਇੰਜਨ ਕਿਰਾਂ ਦਾ ਲਸ਼ਕੂਰਾ ਮਾਰਦਾ ਜਿਵੇਂ ਅੱਜ ਹੀ ਕਢਾਈ ਹੁੰਦੀ ਹੈ ਵਿੱਚੋਂ ਅੰਦਰੋਂ ਤਾਂ ਸਿਸਟਮ ਇਹਦਾ ਠੀਕ ਹੀ ਆ ਤਾਂ ਮਿੱਤਰੋ ਇਹ ਹੈਗਾ ਗੱਡੀਆਂ ਦਾ ਸ਼ੋਅ ਬਾਹਰੋਂ ਗੱਡੀਆਂ ਆਈਆਂ ਇਹ ਸਿਟੀ ਦੇ ਵਿੱਚ ਮਤਲਬ ਇਹ ਸ਼ਹਿਰ ਦੇ ਵਿੱਚ ਬਾਹਰੋਂ ਲੋਕ ਲੈ ਕੇ ਆਏ ਆ ਗੱਡੀਆਂ ਦਿਖਾਉਣ ਵਾਸਤੇ ਸ਼ੋਅ ਹੁੰਦਾ ਕੋਈ ਇਹਨਾਂ ਦਾ ਸਿਸਟਮ ਹੋਊਗਾ ਇੱਥੇ ਲੱਗਿਆ ਹੋਇਆ ਸ਼ੋਅ ਜਿਹੜਾ ਤੋ ਗੱਡੀਆਂ ਤੁਸੀਂ ਦੇਖ ਲਈਆਂ ਕਾਫੀ ਤਰ੍ਹਾਂ ਦੀਆਂ ਆਈਆਂ ਹੋਰ ਵੀ ਹੈਗਾ ਗਾਂ ਲੰਬੇ ਰਸਤਾ ਹੈਗਾ ਗਾਂ ਗੱਡੀਆਂ ਖੜੀਆਂ ਪਰ ਐਂ ਵੀ ਸੇਮ ਜਿਹੀਆਂ ਗੱਡੀਆਂ ਫਿਰ ਏਡੀ ਵੱਡੀ ਵੀਡੀਓ ਕੀ ਬਣਾਵਾਂਗੇ ਤੁਹਾਨੂੰ ਕੀ ਦਿਖਾਵਾਂਗੇ ਤੁਸੀਂ ਬੋਰ ਹੋ ਜਾਓਗੇ ਸੋ ਇੰਨੀ ਕੀ ਵੀਡੀਓ ਆ ਬਾਕੀ ਅੱਗੇ ਜਾ ਕੇ ਇੱਕ ਹੋਰ ਮੇਲਾ ਅੱਜ ਤੁਹਾਨੂੰ ਦਿਖਾਉਣੇ ਆ ਉਹਦਾ ਵੀ ਮਾਹੌਲ ਕਿਵੇਂ ਆ ਸੋ ਦੋਸਤੋ ਟੈਸਲਾ ਵੀ ਆਈਆਂ ਹੋਈਆਂ ਇੱਥੇ ਸ਼ੋਅ ਦੇ ਉੱਤੇ ਦੇਖ ਲਓ ਮਤਲਬ ਕਿ ਸ਼ੋਅ ਤੇ ਉਹ ਦਿਖਾ ਰਹੇ ਨੇ ਵੀ ਯਾਰ ਇਹ ਗੱਡੀਆਂ ਵੀ ਵਧੀਆ ਲੋਕਾਂ ਨੂੰ ਮਤਲਬ ਦੱਸ ਰਹੇ ਨੇ ਵੀ ਕਿਵੇਂ ਕਿੰਨੇ ਕਿਲੋਮੀਟਰ ਜਾਂਦੀਆਂ ਹੈ ਕਿੰਨੀ ਟਾਈਮ ਲੈਂਦੀ ਆ ਚਾਰਜ ਹੋਣ ਵਾਸਤੇ ਤੇ ਅੰਦਰ ਵੈਸੇ ਇਹਦੇ ਮੈਨੂੰ ਨਹੀਂ ਲੱਗਦਾ ਬੜਾ ਕੋਈ ਸਿਸਟਮ ਹੈਗਾ ਇੰਟੀਰੀਅਰ ਇਹ ਇਕੱਲਾ ਦੇਖ ਲਓ ਤੁਸੀਂ ਸਟੀਅਰਿੰਗ ਜਾਂ ਤੇ ਆਹ ਬਸ ਨਾਲ ਸਕਰੀਨ ਲੱਗੀ ਆ ਹੋਰ ਕੋਈ ਬੜੀ ਚੀਜ਼ ਹੈ ਨਹੀਂ ਮਤਲਬ ਕੁਝ ਵੀ ਹੈ ਨਹੀਂ ਏਸੀ ਉਸੀ ਦਾ ਕੰਟਰੋਲ ਸਾਰਾ ਤੁਹਾਡੀ ਡਿਸਪਲੇ ਤੋਂ ਹੀ ਹੁੰਦਾ ਤੇ ਡਿਸਪਲੇ ਤੋਂ ਬਿਨਾ ਹੋਰ ਕੋਈ ਬਟਨ ਇਹਦੇ ਚ ਹੈ ਨਹੀਂਗਾ ਤੇ ਇਹਦੀ ਆਵਾਜ਼ ਆ ਜਿਹੜੀ ਬਹੁਤ ਜ਼ਿਆਦਾ ਮਤਲਬ ਜਿਵੇਂ ਸਾਇਲੈਂਟ ਆ ਜਿਵੇਂ ਇਲੈਕਟ੍ਰਿਕ ਗੱਡੀ ਕਰਕੇ ਇਹ ਬਿਲਕੁਲ ਸਾਇਲੈਂਟ ਆ ਤੇ ਮੂਹਰੇ ਸਮਾਨ ਰੱਖਣ ਨੂੰ ਜਗ੍ਹਾ ਜਿਹੜੀ ਤੁਸੀਂ ਦੇਖੀ ਹੋਣੀ ਹੈ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਈ ਆਪਾਂ ਮੂਹਰੇ ਤੁਸੀਂ ਸਮਾਨ ਰੱਖ ਸਕਦੇ ਆ ਤੇ ਪਿੱਛੇ ਵੀ ਡਿੱਗੀ ਹੈਗੀ ਆ ਤੁਹਾਨੂੰ ਦੇਖ ਸਕਦੇ ਆ ਪਿੱਛੋਂ ਵੀ ਸਪੇਸ ਕਾਫੀ ਆ ਇਹਦੇ ਦੇਖ ਲਓ ਤੁਸੀਂ ਪਿੱਛੇ ਵੀ ਸਪੇਸ ਪੂਰੀ ਆ ਮਤਲਬ ਤੇ ਮੂਹਰੇ ਵੀ ਉਹਨੂੰ ਸਪੇਸ ਨੂੰ ਮਿਲ ਜਾਂਦੀ ਆ ਇਲੈਕਟ੍ਰਿਕ ਕਰਕੇ ਬੜਾ ਥਾਂ ਹੈ ਨਹੀਂ ਇਹਦੇ ਇੰਜਨ ਵਾਲਾ ਘੇਰਦੀ ਸਿਸਟਮ ਇਹ ਕਿਉਂਕਿ ਇੰਜਨ ਹੀ ਥਾਂ ਜ਼ਿਆਦਾ ਘੇਰਦਾ ਹੁੰਦਾ ਤੇ ਫੁੱਲੀ ਇਲੈਕਟ੍ਰਿਕ ਕਰਕੇ ਇਹ ਸਪੇਸ ਨਹੀਂ ਮਤਲਬ ਏਡੀ ਹੈਗੀ ਘੇਰਦੀ ਇਹ ਅੰਦਰੋਂ ਵੀ ਖੁੱਲੀ ਆ ਵਧੀਆ ਕੋਈ ਮੜਾ ਗੇੜਾ ਕੱਢ ਲਿਆ ਕਰ ਆਹ ਦੇਖ ਲਓ ਦੋਸਤੋ ਟੈਸਲਾ ਇੱਕ ਵੀ ਬਟਨ ਹੈ ਨਹੀਂ ਆ ਸਕਰੀਨ ਜਦੋਂ ਬਣਾਇਆ ਸਕਰੀਨ ਤੇ ਸਾਰਾ ਕੁਝ ਸਟੀਅਰਿੰਗ ਹੈ ਇੱਕ ਸਕਰੀਨ ਜੀ ਹੈ ਹੋਰ ਬਟਨ ਜੇ ਭਾਲਦੇ ਹੋਵੋਗੇ ਤੁਸੀਂ ਦੂਜੀਆਂ ਗੱਡੀਆਂ ਵਾਂਗੂ ਵੀ ਹੋਊਗਾ ਕੁਝ ਟੈਸਲਾ ਦੇ ਮਾਡਲਾਂ 'ਚ ਮਤਲਬ ਕੋਈ ਸਕਰੀਨ ਹੀ ਆਉਂਦੀ ਆ ਵੈਸੇ ਹੈ ਤਾਂ ਬੋਰਿੰਗ ਜਿਹਾ ਕੰਮ ਹਾਂ ਮੂਰੇ ਵੀ ਦਿਖਾ ਦੇ ਇੰਜਨ ਵੀ ਹੈ ਨਹੀਂ ਬਾਈ ਇੰਜਨ ਵੀ ਹੈ ਹੀ ਨਹੀਂ ਇਲੈਕਟ੍ਰਿਕ ਕਰਕੇ ਬਸ ਹੈ ਹੀ ਨਹੀਂ ਮਿੱਤਰੋ ਆ ਮੂਹਰੋਂ ਦੇਖ ਲਓ ਵੀ ਸਪੇਸ ਹੈ ਇਹ ਰਾਸ਼ਨ ਸ਼ੀਟਾਂ ਨੂੰ ਲਾ ਦੇਗੇ ਹਾਂ ਰਾਸ਼ਨ ਜਿੰਨਾ ਮਰਜ਼ੀ ਸੱਟ ਲਓ ਟੈਸਲਾ 'ਚ ਮਿੱਤਰੋ ਤੇ ਆ ਦੇਖ ਲਓ ਪੈਸੇ ਵੀ ਲਾਉ ਹਨਾ ਖਾਲੀ ਇਹਦੇ ਵਿੱਚ ਤਾਂ ਉਹੀ ਖਾਲੀ ਹੁੰਦਾ ਬੋਰਿੰਗ ਹੀ ਲੱਗਦਾ ਬੰਦੇ ਨੂੰ ਵੈਸੇ ਚਲੋ ਤੇ ਆ ਮਗਰੋਂ ਤੁਸੀਂ ਦੇਖ ਲਓ ਸਪੇਸ ਦੋਸਤੋ ਮਗਰ ਇਹ ਥੋੜੀ ਵੱਡੀ ਟੈਸਲਾ ਉਹ ਥੋੜੀ ਛੋਟਾ ਮਾਡਲ ਆ ਮਤਲਬ ਇਹਦਾ ਮਾਡਲ ਦਾ ਪਤਾ ਨਹੀਂ ਕਿਹੜਾ ਬਟ ਥੋੜਾ ਵੱਡਾ ਮਾਡਲ ਆ ਦੇਖ ਲਓ ਕੁਛ ਵੀ ਨਹੀਂ ਯਾਰ ਅੰਦਰੋਂ ਜਮਾ ਬੋਰਿੰਗ ਆ ਉਹਦਾ ਇੰਟੀਰੀਅਰ ਲੈ ਕੱਲਾ ਸਟੀਅਰਿੰਗ ਆ ਤੇ ਸਕਰੀਨ ਹੈ ਹੋਰ ਕੁਛ ਨਹੀਂ ਗਾ ਕਿਆ ਬਾਤ ਹੈ ਜੀ ਪਰ ਉਹ ਮਾਡਲ ਸੋਹਣਾ ਪੋਰਸ਼ਰ ਦਾ ਮਾਡਲ ਆ ਜਿਹੜਾ ਵੱਡਾ ਇਹਦਾ ਆ ਦੇਖ ਲਓ ਤੁਸੀਂ ਕੋਈ ਬਟਨ ਨਹੀਂ ਕੋਈ ਕੁਛ ਨਹੀਂ ਦੇਖ ਸਕਦੇ ਹੋ ਤੁਸੀਂ okay Mine gets 438 kilometers. 438 kilometers with one charge, full charge. Yeah. Okay, how many hours it takes to full charge one time? At home, Yeah. maybe 5 hours, 6 hours. Okay. On the highway, Yeah. 20 minutes. 20 minutes only, full Yeah, charge. at a supercharger, about 20 minutes. Yeah. Okay. Yeah, it's great. It's we Yeah. love it. We went to we owned it for 2 weeks and we went to Florida. Oh, And we okay. were trying to figure it out as we went. It was very easy. It tells you where to go, where to charge, how long to charge. It's charged enough now. You can stop at 80% to get to the next charging station. Okay, so it will tell like where is the charging point is there on Gives you highway, right? directions to it, everything. Okay. It's fantastic. And then when we And- get to the resort in Florida, it's free charging there. Oh, And when we go to Southern Ontario to visit our kids, we plug it in at their house. Then it takes 12 or 13 or 14 yeah, hours. that's right. But, you know, at home, I plug it in once a week for 5, 6 overnight. Yeah, and It does a lot for you already. It keeps you in the lanes. It'll steer you in the lanes. Yeah. It's really good. okay. You know, I'm super pleased with it. We have And what is the most interesting feature of this car? You 0 find? to 100 in 2.9 seconds. Oh, 2.9 seconds. I bought only. it to save the planet, but it's really, really fun to drive. Really? And because the battery is so low, it just my husband says it travels like it drives like a race car. Oh, You know, it's just Yeah. really fun. So this is the sporty model. There's a sport model of this that I could have bought, but
It's fast enough for me. Yeah, I And think then so. this is the SUV model, you Okay. know, the base model. Yeah. And which she added to it, the white seats, she added dual motors, she added a few things too. But Yeah. this one starts at 54.5, this one starts at 69, say at 59.9. So 59.9. I mean the prices are very reasonable. Yeah, I think so. Charging for 31 days it is $18.41. In the winter maybe 25, That's good 30 too. bucks. You Yeah. know? It's fantastic. No, Maybe they're this is great. the future. People will buy it. Of course Maybe, it is. yeah. And you're never going to have to pay to have your oil changed. You're never going to Yeah. have to work on your engine done. No spark plugs changed. That's right too. And even it brakes. You know, if you take your foot off the gas, it has recharging braking, right? So your brakes aren't going to wear out as fast. Your tires aren't going to wear out as fast. It's Yeah. a very, very nice car. And there's ਬੈਸਟ ਲਓ ਵੀ ਮਿੱਤਰੋ ਇੱਕ ਮੇਲਾ ਇੱਧਰ ਵੀ ਲੱਗਿਆ ਵਾ ਕਹਿੰਦੇ ਰੋਟਰੀ ਫੈਸਟ ਸੈਂਟ ਮੈਰੀ ਸਮਰ ਫੈਸਟੀਵਲ ਆ ਮਿੱਤਰੋ ਇਹ ਆ ਘੋੜਿਆਂ ਦੀ ਗੱਲ ਕਰਦੇ ਸੀ ਆ ਘੋੜਿਆਂ ਦੀ ਦਿਖਾਉਣਾ ਤੈਨੂੰ ਜਾਨਵਰ ਅੱਜ ਉਹਦੇ ਲੜੀਆਂ ਨਾ ਦੇਖ ਉਹ ਲੜੀਆਂ ਇੱਥੇ ਤਾਂ ਹੁਣ ਤੂੰ ਕੀ ਕਰ ਚੈਸ ਬਣਾਈ ਹੋਈ ਹੈ ਨਾ ਵੇਟ ਰਹੇ ਗੇਮ ਲਾਉਣੀਆਂ ਬਾਜੀ ਨਾ ਯਾਰ ਬਾਬਾ ਇਕੱਠ ਹੈਗਾ ਇੱਥੇ ਵੀ ਪਰ ਆਹ ਦੇਖੋ ਇੱਧਰ ਯਾਰ ਉਹਦਾ ਬਾਈ ਸਰਕਸ ਵਾਲੀ ਆ ਲਿਟੀ ਜਾਂਦੇ ਆ ਬਸ ਸਹੀ ਗੱਲ ਆ ਭੱਜਣ ਭੁੱਜਣ ਵਾਲਾ ਸਿਸਟਮ ਉਹਨਾਂ ਦਾ ਕੋਈ ਨਹੀਂ ਲੱਗਦਾ ਮੈਨੂੰ ਸਾਰੇ ਹੀ ਲਿਟੀ ਜਾਂਦੇ ਆ ਤਾਂ ਆਦੇ ਘੋੜੇ ਆਹ ਗਧੀ ਦੀ ਫਿਰਦੇ ਗਧੀ ਛੋਟਾ ਹੈ ਤਾਂ ਛੋਟਾ ਗਧੀ ਚੱਕੀ ਫਿਰਦੀ ਹੈ ਤਾਂ ਦੂਜਾ ਮਾਡਲ ਆ ਇਹ ਦੇਖਣ ਛੋਟਾ ਮਾਡਲ ਆ ਇਹ ਥੋੜਾ ਜਿਹਾ ਦੇਖ ਲੈ ਬੱਚਾ ਇਹ ਲੈ ਮਿੱਤਰ ਇਹ ਕੀ ਮੁਕਾਬਲੇ ਕਰਨਗੇ ਆਪਣੇ ਇੰਡੀਆ ਦੇ ਯਾਰ ਨਹੀਂ ਇਹਦਾ ਬਾ ਘਰੇ ਆਹੀ ਕੰਮ ਕਰਨ ਵਾਲੇ ਹੁੰਦੇ ਆ ਬਸ ਲੈਟ ਲੈ ਬਾ ਘਰੇ ਚਲੋ ਬੈਠ ਬੱਕੀ ਤੇ ਕੱਟ ਕੇ ਲਾ ਦਾਂਗੇ ਹੋਰ ਲੋ ਵੀ ਮਿੱਤਰੋ ਆ ਪਤਾ ਨਹੀਂ ਕੀ ਚੱਲਣ ਲੱਗਿਆ ਕੋਈ ਸਰਕਸ ਜੀ ਆ ਇੱਥੇ ਇਹ ਬਾਜੀ ਬਹੁਤ ਪਾਉਣਗੇ ਬੈਠੇ ਆ ਹੈ ਬਾਜੀ ਪਾਉਣਗੇ ਬਾਜੀ ਕਾਹਦੀ ਪਾਉਣਗੇ ਸਰਕਸ ਦਿਖਾਉਂਦੇ ਆ ਉਧਰੋਂ ਅੱਗ ਜੀ ਲਾਦੀ ਉਹਨਾਂ ਨੇ ਤਾਂ ਉਹੀ ਆ ਮੈਨੂੰ ਲੱਗਦਾ ਵਾਹਵਾ ਕੱਟ ਜਾ ਪਰ ਪਤਾ ਨਹੀਂ ਕੀ ਮੱਥਾ ਆ ਬੜੀ ਜਾਂਦੇ ਕਿ ਕਰੀ ਜਾਂਦੇ ਕੋਈ ਪਗਾਟਾ ਕਰਦੇ ਆ ਕਿ ਮੱਥਾ ਡਿੱਕੀ ਜਾਂਦੇ ਆ ਪੰਜਾਬ ਪੁਲਿਸ ਕਢਾਈ ਚਲ ਕਰ ਵੀ ਕੁਛ ਬਈ ਜਿਹੜੇ ਗੱਡੀਆਂ ਨਾ ਅੱਗੀ ਲਾ ਕੇ ਹੱਥਾਂ 'ਚ ਫੜ ਲਈ ਇਹਨਾਂ ਨੇ ਫੋਟੋ ਮਾਰ ਇੱਕ ਫੋਟੋ ਖਿੱਚ ਇਹ ਤਾਂ ਗਲਵਾਂ ਦੋਵੇਂ ਕਰ ਲੇਗਾ ਓਏ ਕੋਈ ਨਵੀਂ ਚੀਜ਼ ਦਿਖਾਓ ਇਹਨਾਂ ਨੂੰ ਕਿਹਦਾ ਵੀ ਕਰ ਲਾਂਗੇ ਤੁਹਾਡੇ ਘਰੇ ਚੱਲਦਾ ਪਤਾ ਕਰ ਪਹਿਲਾਂ ਤਾਂ ਘੰਟੇ ਕਿੰਨੇ ਦਿੰਦੇ ਫਿਰ ਆਪਾਂ ਹੀ ਕਰ ਲੈਂਦੇ ਆ ਸਹੀ ਗੱਲ ਆ ਇਟਸ ਆਲ ਅਬਾਊਟ ਡਾਲਰਸ ਜਿਹੜਾ 50 ਕ ਦਿੰਦੇ ਆ ਘੰਟੇ ਦੇ ਫਿਰ ਤਾਂ ਆਪਾਂ ਕਰ ਲਾਂਗੇ ਇਹਨਾਂ ਨੂੰ ਫੜਾ ਦੋ ਸਾਨੂੰ ਇਹ ਤੋਂ ਵਧੀਆ ਕਰਾਂਗੇ ਨਾਲੇ ਆਪਾਂ ਭਜਾ ਦਾਂਗੇ ਬਸ ਜਦੋਂ ਲਾਈ ਅੱਗ ਲਾ ਦੇਣੀ ਇਹਦਾ ਆਪਣੇ ਆਪ ਨੂੰ ਅੱਗ ਜੀ ਲਾਈ ਜਾਂਦੇ ਓਏ ਬੋਡੀ ਨੂੰ ਓਏ ਉਹ ਭਜਾਊ ਨਹੀਂ ਉਹ ਤਾਂ ਲਾਊਗਾ ਆਪਣੇ ਆਪ ਨੂੰ ਅਜੇ ਲਾਊਗਾ ਆ ਦੇਖੋ ਜਵਾਕ ਕਿੰਨਾ ਸੋਹਣਾ ਇਹ ਵੀਡੀਓ ਕਿੰਨਾ ਸੋਹਣਾ ਜਵਾਕ
ਉਹ ਨਾ ਉਹ ਤੁਹਾਡੀ ਮੂੰਹ 'ਚ ਪਾ ਗਿਆ ਓਏ। ਮੂੰਹ ਮੱਥੇ ਡੇਕੀ ਜਾਂਦਾ ਕਰ ਸਕਦਾ ਨਹੀਂ ਲੈ। ਉਹ ਪਹਿਲਾਂ ਵੀ ਹਾਲੀ ਬਟਨ ਲੱਗਿਆ ਵਾ ਲੱਗਦਾ ਉਹਦੇ ਮਰਦਾਨਾ ਦਾ। ਔਰੇ ਮੰਨਦਾ ਉਹੀ ਆਪਣੇ ਵਾਲੇ ਮਤਲਬ ਤਾਂ ਪਹਿਲਾਂ ਵਧ ਗਈ ਜਾਂ ਕੁਝ। ਔਰੇ ਔਰੇ ਲੈ ਉਹ ਹੈ ਨਹੀਂ ਵਰਤ ਹੋਏ ਚੱਲ ਗਿਆ ਐਵੇਂ ਲੋਕਾਂ ਨੂੰ ਪਾਗਲ ਬਣਾਈ ਜਾਂਦੇ ਨੇ ਲੋਕਾਂ ਨੂੰ। ਇਹ ਲੱਗਦਾ ਮੇਰੇ ਤੇ ਨਾ ਜੇ ਕੁਲਵੰਤ ਕੀ ਬੂਤਾਂ ਐ ਕੱਢੀ ਜਾਂਦੇ ਆ ਇਹ ਹੈ ਬਾਈ। ਕੀ ਬੂਤਾਂ ਐ ਕੱਢੀ ਜਾਂਦੇ ਯਾਰ। ਆਹ ਚੱਲ ਮੰਨਿਆ ਆਹ ਕਰਤੱਵ ਹੈਗਾ ਬਾਈ ਕੋਈ ਇਹਨੇ ਕੋ ਕੀਤਾ ਮਾੜਾ ਮੋਟਾ ਵਧੀਆ ਮਿੱਤਰੋ। ਸਬਰ ਕਰਨਾ ਪੈਂਦਾ ਬਈ। ਇਹ ਤਾਂ ਉਹੀ ਜਵਾਕਾਂ ਵਾਲਾ ਕੰਮ ਹੈ ਇਹ। ਲਾ ਲਾ ਸਾਡੇ ਤਾਂ ਨਾ ਭੜਕਾ ਕੇ ਅੱਗ ਮੂੰਹ 'ਚ ਪਾ ਲੈਂਦੇ ਆ। ਇੰਡੀਆ ਜਾਏ ਇੰਡੀਆ। ਨਹੀਂ ਮੈਂ ਚਾਹਣਾ ਇੱਥੇ ਆਇਆ ਕੋਈ ਐਡਵਾਂਸ ਹੋਵੇ। ਨਾ ਆਪਦੇ ਆਪ ਨੂੰ ਨਾ ਅੱਗ ਲਾਵੇ। ਲੈ ਵੀ ਮਿੱਤਰਾ ਲੈ ਵੀ ਮਿੱਤਰੋ ਮੇਲਾ ਤਖਤਪੁਰੇ ਦਾ ਦੇਖ ਲਓ ਉਹੀ ਹਿਸਾਬ ਆ ਬਸ। ਤਖਤਪੁਰੇ ਦਾ ਮੇਲਾ ਉਹ ਸਟਾਲਾਂ ਸੁਦਾਂ ਲੱਗੀਆਂ ਹੁੰਦੀਆਂ ਦੁਕਾਨਾਂ ਐ ਲੱਗੀਆਂ ਹੁੰਦੀਆਂ। ਹੋਰ ਉੱਥੇ ਕੀ ਹੁੰਦਾ ਬਾਬਾ ਆ ਗਈ ਜੀ ਆ ਟੋਕਨ ਕੱਲ ਟੋਕਨ ਆ ਵੀ ਗੱਡੀ ਗੁੱਡੀ ਦੇਖ ਲਓ ਸਸਤੀ ਮਿਲਦੀ ਆ ਤਾਂ। ਉੱਪਰ ਲਿਖਿਆ ਨਾ ਬਾਈ ਕੀ ਕਹਿੰਦੇ ਆ ਇਹ ਟੋਕਨਸ ਪਰਚੇਜ਼ ਹੇਅਰ ਲੈ ਲਾ $20 ਦਾ। ਉਹ ਆ ਲੋਟਰੀ ਆ ਲੋਟਰੀ ਆ ਨਾ ਯਾਰ ਲੈਣੀ ਆ ਪਾਉਣੀ ਆ। ਮੈਂ ਕਹਿੰਦਾ ਪਾ ਲਈਏ ਯਾਰ ਰਲ ਕੇ ਪਾ ਲੈਨੇ ਆ। ਉਹ ਜਿੰਨੇ ਕੁ ਕਮਾਏ ਆ ਉਹ ਲੱਗ ਜਾਣਗੇ। ਜਿਹੜੀ ਦਿਹਾੜੀ ਲੱਗੀ ਆ ਇੱਥੇ ਲਾ ਦੇਗਾ।